मैक्रो वो होंगे जो आप नेकेड आई ना देखते हैं, जो कोई दरख्त खड़ा वो मैक्रो स्ट्रक्चर है वह, तो वेयर एज जदों ट्री आप कट के उन्होंने वो क्रॉस सैक्शन लैके जो माइक्रोस्कोप अंडर उन्होंने देखते हैं तो वह कि हो जाता माइक्रो। तो थोड़ा समझा दें भी जो मैक्रो स्ट्रक्चर देखते हैं वो कि पार्ट आते हैं, बेसिकली यही क्वेश्चन पूछे जाते हैं। उस अपने हो जाएगियाँ अपना ग्राउंड लैवल हो गया, ठीक है, थले आ हो गया रूट्स, आ उत्ते की गया ये ट्रंक गया, आ उत्ते गया ट्री का ट्रंक, तो सब तो उत्ते क्राउन, ठीक है, आ थले वाले की ने रूट्स जड़ा, आ की है ट्रंक, ट्रंक हो गया, तो टॉप वाला की हो गया क्राउन। क्राउन च बेसिकली ताडा की हुंदा सी आर ओ डबल्यू एन है, क्राउन च बेसिकली ताडीआं ब्रांचिस ते लीव्स हुंदीआं, टाणियां ते ताडे पत्ते, ते सेंटर पार्ट इहदा हुंदा ट्रंक जां स्टेम, ते सब तों थले हुंदीआं ने रूट्स, ठीक है। हुण आपां नैक्सट चलदे हां, माइक्रोस्ट्रक्चर दे विच आ जाओ, तुहानूं सैल्स दिखणगे, ठीक है। बेसिकली सैल दो तरह के, लिविंग से डेड सैल। जो लिविंग सैल होंगे मैम्ब्रेन हो गया, प्रोटोप्लाज्म हो गया, सैप कोर अपने सारे लिविंग है। तो बेसिकली एक तीन तरह के होंगे, कंडक्टिव सैल्स होंगे, मकैनिकल सैल्स होंगे, तो स्टोरेज सैल्स होंगे। नाम दसदा इन्हों का, सैल अपन पता की चीज़ है, तो लिविंग ऑरगैनिजम कह दें आप, लिविंग पार्ट बेसिकली कहने आप सैल। कंडक्टिव सैल्स की चीज़ है, जो न्यूट्रिएंट्स रूट तो उत्ते लैके जाते हैं, वह होंगे कंडक्टिव सैल्स। दूजे आ गए मकैनिकल, एक तो हम मकैनिकल चीज़ आ गई, ये गल आ जूगी स्ट्रेंथ टू द ट्रीच, ठीक है, कि चीज़ा आपस उन्होंने जोड़ के रख दें। थर्ड इज स्टोरेज सैल्स, ये एक्सट्रा न्यूट्रिएंट्स हो गया, खुराक हो गई, वह आप जरा ट्री हों स्टोर करके रखता है। हुण मैक्रो स्ट्रक्चर दे विच आ जाओ, ये तुसीं अपनी कॉपी से सारे ड्रॉ कर लियो, ये मोस्टली पेपर च पूछा जाता भी आ पार्ट कहड़ा, ठीक है, तो ये बेसिकली जो पार्ट है वह सब तो बाहर आ जाता आउटर बार्क, सब तो बाहर आ गया अपना आउटर बार्क। आउटर बार्क की चीज़ होंगी है जो सब तो बाहरला पार्ट है ट्री का, जो वैदरिंग एजेंसीज तो बचा के रखता, उन्होंने कहने आप आउटर बार्क, ठीक है। बार्क बेसिकली दो तरह के है, अपने इनर बार्क ते आउटर बार्क। आउटर बार्क की करते जिम्मे वैदरिंग एजेंसी हो गई, किसी ने कोई नुकीली चीज उत्ते मारती ट्री के उत्ते, ठीक है, तो उन्होंने बचा के रखता, वह होंगे आउटर बार्क। तो सब तो आउटर मोस्ट आप स्किन भी कह सकते हैं, इनू आउटर मोस्ट स्किन कह सकते हैं। ये मोस्टली क्रैक्स ही शो होंगे ने, तो जो सैल इस होंगे ने स्टूडेंट्स वो होंगे ने डेड सैल्स, ड्राई एंड डेड सैल्स होंगे ने, जो टिश्यूज कह लो। ये बेसिकली की करते हैं ट्री नू बचा के रखते हैं एक्सटर्नल इंजरीज ते वैदरिंग एक्शन तो, ठीक है। इस तो बाद अंदरला जो आ जाता वो होंगे इनर बार्क। इनर बार्क की चीज़ है, इनर बार्क की चीज़ है, बाहर हो गया आउटर बार्क, उस तो अंदरला पार्ट है इनर बार्क। इनर बार्क का काम की है भी इस तो अंदर कैम्बियम लेयर होंगी है, दिस इज कैम्बियम लेयर, आ रही थले वाले पास, दिस इज कैम्बियम लेयर, जिहदे विच डॉट्स वगैरह सारे शो हो रहे हैं। ये जिहड़ी कैम्बियम लेयर है स्टूडेंट्स, ये बेसिकली जिहड़ी खुराक होंदी है ट्री की, वह रूट्स तो उत्ते तक लैके जाती है टू द टॉप ऑफ द ट्री। तो कई बार पेपर च आ जाता भी कैम्बी जी एन जिहड़ी एनुलर रिंग होंदी आ, एनुलर रिंग, एनुलर रिंग है जी। अच्छा पहली गल तो एनुअल रिंग होंगी कि मैं दोबारे टॉपिक से फिर आऊँगा। एनुअल रिंग वो होंगी है भी जड़िया रिंग्स आप जो ट्री कट दें सेंटर चो रिंग आप नंबर ऑफ रिंग्स काउंट करके ट्री की लाइफ आप दस सकते हैं भी किन्ने साल यदी उम्र है। तो दे आर ईजली विजिबल विद द नेकेड आई, आप देख सकते हैं अपनी अख के नाल। तो जी एनुअल रिंग होंगी है, पहली गल कई बार क्वेश्चन पूछा जाता भी एनुअल रिंग कितों बनती है, वह बेसिकली कैम्बियम लेयर ही होंगी है जी अपनी एनुअल रिंग हो जाती है।
ਤੇ ਇਹਦੇ ਬਾਹਰ ਵਾਲੇ ਪਾਸੇ ਜਦੋਂ 31 ਸਾਲ ਹੋਰ ਇਹਦੀ ਉਮਰ ਵੱਧ ਗਈ, ਇਹਦੇ ਬਾਹਰ ਵਾਲੇ ਪਾਸੇ ਇੱਕ ਇੱਥੇ ਇੱਥੇ ਜੇ ਕਰਕੇ ਇੱਕ ਨਵੀਂ ਕੈਂਬੀਅਮ ਲੇਅਰ ਬਣ ਜੂਗੀ, ਅਤੇ ਜਿਹੜਾ ਅੰਦਰ ਵਾਲਾ ਪਾਰਟ ਹੈ ਇਹ ਇੱਕ ਤੁਹਾਡਾ ਰਿੰਗ ਬਣ ਜੂਗੀ। ਇਹਦੇ ਵਿੱਚ ਜਿਹੜੀ ਆਹ ਜਿਹੜੀ ਚੀਜ਼ ਰਹਿ ਜੂਗੀ ਇਹ ਤੁਹਾਡੀ ਕੈਂਬੀਅਮ ਲੇਅਰ ਬਣ ਜਾਏਗੀ, ਠੀਕ ਹੈ। ਅੱਛਾ, ਕੈਂਬੀਅਮ ਲੇਅਰ ਦਾ ਤੁਹਾਨੂੰ ਕੰਮ ਤੁਹਾਨੂੰ ਦੱਸਤਾ ਸੀ ਮੈਂ, ਆਪਾਂ ਦੁਬਾਰੇ ਵੀ ਅੱਗੇ ਟੋਪਿਕ ਆਏਗਾ ਆਪਾਂ ਉੱਤੇ ਫਿਰ ਵੀ ਇੱਕ ਵਾਰ ਪੜ੍ਹਾਂਗੇ। ਜਿਹੜਾ ਲਿਕੁਡ ਲੇਅਰ ਹੁੰਦੀ ਆ ਜਿਹੜੀ ਬਾਰਕ ਤੋਂ ਬਾਹਰ ਹੁੰਦੀ ਹੈ, ਸੈਪਵੁੱਡ ਤੋਂ ਬਾਹਰ ਅਤੇ ਇਨਰ ਬਾਰਕ ਦੇ ਵਿੱਚ ਹੁੰਦੀ ਹੈ, ਉਹਨੂੰ ਕਹਿੰਦੇ ਆਪਾਂ ਕੈਂਬੀਅਮ ਲੇਅਰ। ਅਤੇ ਇਹ ਜਿਹੜੀ ਆਹ ਹੁੰਦੀ ਹੈ ਇਨਰ ਬਾਰਕ ਹੁੰਦੀ ਹੈ, ਇਹਦਾ ਕੰਮ ਕੀ ਹੁੰਦਾ, ਕੰਮ ਬੇਸਿਕਲੀ ਇਹ ਫੀਡ ਕਰਦੀ ਹੈ ਸਕਿਨ ਨੂੰ ਅਤੇ ਕਵਰ ਕਰਦੀ ਹੈ ਕੈਂਬੀਅਮ ਲੇਅਰ ਨੂੰ, ਠੀਕ ਹੈ। ਨੈਕਸਟ ਆ ਗਈ ਕੈਂਬੀਅਮ ਲੇਅਰ, ਇਹ ਤੁਹਾਨੂੰ ਦੱਸ ਚੁੱਕੇ ਹਾਂ ਵੀ ਇਹ ਲਿਕੁਡ ਮਟੀਰੀਅਲ ਹੁੰਦਾ। ਉਸ ਤੋਂ ਬਾਅਦ ਆਉਂਦੀ ਹੈ ਸੈਪਵੁੱਡ। ਹੁਣ ਸੈਪਵੁੱਡ ਕੀ ਚੀਜ਼ ਹੈ? ਅੱਛਾ, ਇੱਕ ਚੀਜ਼ ਹੋਰ ਦੱਸ ਦਿੰਦੇ ਹਾਂ, ਜਿਵੇਂ ਜਿਵੇਂ ਆਪਾਂ ਬਾਹਰ ਵਾਲੇ ਪਾਸੇ ਆਉਂਦੇ ਹਾਂ ਆਪਾਂ ਨੂੰ ਓਨੇ ਜ਼ਿਆਦਾ ਲਿਵਿੰਗ ਸੈੱਲ ਮਿਲਣਗੇ, ਲਿਵਿੰਗ ਸੈੱਲਸ। ਇਹਦਾ ਵਾਈਸ ਵਰਸਾ ਕੀ ਹੋ ਜੂਗਾ? ਜਿਵੇਂ ਜਿਵੇਂ ਆਪਾਂ ਅੰਦਰ ਵਾਲੇ ਪਾਸੇ ਜਾਵਾਂਗੇ ਆ ਸੈਂਟਰ ਤੱਕ ਪਿੱਤ ਤੱਕ, ਆਪਾਂ ਨੂੰ ਓਨੇ ਹੀ ਜ਼ਿਆਦਾ ਡੈੱਡ ਸੈੱਲ ਮਿਲਣਗੇ, ਠੀਕ ਹੈ। ਹੁਣ ਆਪਾਂ ਆ ਜਾਂਦੇ ਹਾਂ ਸੈਪਵੁੱਡ ਦੇ ਵਿੱਚ। ਤਾਂ ਸਟੂਡੈਂਟ ਸੈਪਵੁੱਡ ਕੀ ਚੀਜ਼ ਹੁੰਦੀ ਹੈ? ਸੈਪਵੁੱਡ ਕਹਿ ਸਕਦੇ ਹਾਂ ਆਪਾਂ ਹਾਰਟਵੁੱਡ ਅਤੇ ਕੈਂਬੀਅਮ ਲੇਅਰ ਦੇ ਜਿਹੜੀ ਵਿਚਕਾਰ ਵਾਲੀ ਜਿਹੜੀ ਲੇਅਰ ਆ ਉਹਨੂੰ ਆਪਾਂ ਸੈਪਵੁੱਡ ਕਹਿ ਦਿੰਦੇ ਹਾਂ, ਠੀਕ ਹੈ। ਇਹਦੇ ਇਹਦਾ ਕਲਰ ਮੋਸਟਲੀ ਲਾਈਟ ਹੁੰਦਾ। ਅੱਛਾ, ਕਲਰ ਵੇਰੀਏਸ਼ਨ ਕੀ ਹੁੰਦੀ ਹੈ? ਜਿਵੇਂ ਜਿਵੇਂ ਆਪਾਂ ਅੰਦਰ ਵਾਲੇ ਪਾਸੇ ਜਾਵਾਂਗੇ, ਜਿਵੇਂ ਅੰਦਰ ਵਾਲੇ ਪਾਸੇ ਜਾਵਾਂਗੇ ਓਨੀ ਹੀ ਜ਼ਿਆਦਾ ਡਾਰਕਨੈਸ ਆਫ ਕਲਰ ਆਊਗਾ ਟ੍ਰੀ ਦਾ, ਠੀਕ ਹੈ। ਅਤੇ ਇਹ ਆਪਣੀ ਗੱਲ ਹੋ ਰਹੀ ਸੀ ਸੈਪਵੁੱਡ ਦੀ। ਇਹਦਾ ਕਲਰ ਵੀ ਲਾਈਟ ਹੁੰਦਾ ਅਤੇ ਵੇਟ ਵੀ ਲਾਈਟ ਹੁੰਦਾ। ਇਹ 'ਤੇ ਜਿਹੜੇ ਇਨਸੈਕਟਸ ਹੁੰਦੇ ਆ ਜ਼ਿਆਦਾ ਅਟੈਕ ਕਰ ਸਕਦੇ ਆ। ਨੈਕਸਟ ਆਪਣੀ ਆ ਜਾਂਦੀ ਹੈ ਸੈਪਵੁੱਡ 'ਤੇ। ਇਹ ਆਪਣੀ ਸੈਪਵੁੱਡ ਸੀਗੀ, ਇੱਥੇ ਤੱਕ ਲਾ ਲਓ। ਅਤੇ ਇਹਦੇ ਵਿੱਚ ਜਿਹੜੀ ਆਹ ਜਿਹੜੀ ਚੀਜ਼ ਹੈ ਸਾਰੀ, ਇਹਨੂੰ ਆਪਾਂ ਕਹਿੰਦੇ ਹਾਂ ਹਾਰਟਵੁੱਡ। ਸੈਂਟਰ ਦੇ ਕਰੀਬ ਹੁੰਦੀ ਹੈ ਤਾਂ ਆਪਾਂ ਨੂੰ ਹਾਰਟਵੁੱਡ ਕਹਿ ਦਿੰਦੇ ਹਾਂ। ਅਤੇ ਇਹਦੀ ਡੈਫੀਨੇਸ਼ਨ ਕੀ ਹੁੰਦੀ ਹੈ? ਡੈਫੀਨੇਸ਼ਨ ਇਹ ਵੀ ਦਾ ਪਾਰਟ ਦਾ ਇਨਰ ਪਾਰਟ ਜਿਹੜਾ ਟ੍ਰੀ ਦਾ ਅੰਦਰਲਾ ਪਾਰਟ ਹੈ, ਬਿਟਵੀਨ ਪਿੱਥ ਐਂਡ ਸੈਪਵੁੱਡ। ਸੈਪਵੁੱਡ ਅਤੇ ਪਿੱਥ ਦੇ ਜਿਹੜਾ ਵਿਚਕਾਰ ਜਿੰਨੀ ਲੱਕੜ ਹੈ ਆਹ ਜਿਹੜਾ ਪਾਰਟ ਹੈ ਜਿਹੜਾ, ਇਹਨੂੰ ਆਪਾਂ ਕਹਿ ਦਿੰਦੇ ਹਾਂ ਹਾਰਟਵੁੱਡ, ਠੀਕ ਹੈ। ਨੈਕਸਟ ਆਪਣਾ ਆ ਗਿਆ ਪਿੱਥ। ਪਿੱਥ ਕੀ ਚੀਜ਼ ਹੁੰਦੀ ਹੈ? ਬੇਸਿਕਲੀ ਸਾਰਾ ਸਭ ਤੋਂ ਵੱਧ ਡੈੱਡ ਪਾਰਟ ਹੁੰਦਾ ਟ੍ਰੀ ਦੇ ਵਿੱਚ। ਪਿੱਥ ਜਿਹੜਾ ਪਾਰਟ ਹੈ ਡੈੱਡ, ਸਭ ਤੋਂ ਵੱਧ ਡੈੱਡ ਪੋਰਸ਼ਨ ਹੁੰਦਾ, ਸਭ ਤੋਂ ਅੰਦਰਲਾ ਪਾਰਟ ਹੁੰਦਾ। ਅਤੇ ਇਹ ਬੇਸਿਕਲੀ ਜਦੋਂ ਟ੍ਰੀ ਆਪਣਾ ਗਰੋ ਹੋ ਰਿਹਾ ਹੁੰਦਾ, ਜਦੋਂ ਇਨੀਸ਼ੀਅਲ ਏਜ ਦੇ ਵਿੱਚ ਹੁੰਦਾ, ਇਹ ਉਦੋਂ ਇੱਥੇ ਸਭ ਤੋਂ ਵੱਧ ਮਤਲਬ ਕਿ ਸੈੱਲਸ ਹੁੰਦੇ, ਲਿਵਿੰਗ ਸੈੱਲਸ ਹੁੰਦੇ ਆ। ਜਿਵੇਂ ਜਿਵੇਂ ਇਹ ਟ੍ਰੀ ਦੀ ਲਾਈਫ ਵੱਧਦੀ ਰਹਿੰਦੀ ਆ, ਬਾਹਰ ਵਾਲੇ ਪਾਸੇ ਇਹਦੀਆਂ ਰਿੰਗਸ ਐਡ ਹੁੰਦੀਆਂ ਰਹਿੰਦੀਆਂ ਨੇ ਜਿਹੜੇ ਟ੍ਰੀਜ਼ ਦੇ ਵਿੱਚ, ਐਕਸੋਜੀਨੀਅਸ ਟ੍ਰੀ ਦੇ ਵਿੱਚ, ਠੀਕ ਹੈ। ਆਪਾਂ ਨੈਕਸਟ ਚੱਲਦੇ ਹਾਂ, ਤੁਹਾਨੂੰ ਹੋਰ ਚੰਗੀ ਤਰ੍ਹਾਂ ਸਮਝ ਲੱਗ ਜੂਗਾ। ਪਿੱਥ ਨੂੰ ਆਪਾਂ ਕੋਰ ਵੀ ਕਹਿੰਦੇ ਹਾਂ, ਮੈਡੈਲੋ ਵੀ ਕਹਿ ਦਿੰਦੇ ਹਾਂ, ਮੈਡੂਲਾ। ਇਸ ਦਾ ਇਨਰ ਮੋਸਟ ਸੈਂਟਰਲ ਪੋਰਸ਼ਨ, ਇਟ ਸਪਲਾਈਜ ਨਿਊਟ੍ਰੀਐਂਟਸ ਐਟ ਯੰਗ ਏਜ, ਠੀਕ ਹੈ। ਤੁਹਾਨੂੰ ਦੱਸ ਚੁੱਕਿਆ ਪਹਿਲਾਂ। ਅਤੇ ਹਾਰਟਵੁੱਡ ਕਿਹੜੀ ਹੁੰਦੀ ਹੈ? ਇਟ ਸਰਾਊਂਡਸ ਪਿੱਥ, ਅਤੇ ਇਹਦਾ ਜਿਹੜਾ ਕਲਰ ਹੁੰਦਾ ਡਾਰਕ ਹੁੰਦਾ, ਅਤੇ ਮੋਸਟਲੀ ਇਹੀ ਆਪਣੇ ਕੰਮ ਦੀ ਚੀਜ਼ ਹੁੰਦੀ ਹੈ। ਇਹੀ ਮੋਸਟਲੀ ਆਪਾਂ ਇੰਜੀਨੀਅਰਿੰਗ ਪਰਪਸ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ। ਨੈਕਸਟ ਆਪਣਾ ਆ ਜਾਂਦਾ ਸੈਪਵੁੱਡ, ਇਹਦਾ ਦੂਜਾ ਨਾਮ ਹੈ ਐਲਬਰਨਮ, ਠੀਕ ਹੈ। ਇਹ ਆਪਣਾ ਇਹਦਾ ਸਾਇੰਟਿਫਿਕ ਨੇਮ ਹੈ ਸੈਪਵੁੱਡ ਦਾ। ਅਤੇ ਜਿਹੜੀ ਸੈਪਵੁੱਡ ਹੁੰਦੀ ਹੈ ਇਹ ਆਊਟਰ ਐਨੂਅਲ ਰਿੰਗ ਹੁੰਦੀ ਹੈ, ਇਹਦਾ ਕਲਰ ਵੀ ਲਾਈਟ ਹੁੰਦਾ ਅਤੇ ਇਹਦਾ ਵੇਟ ਵੀ ਘੱਟ ਹੁੰਦਾ। ਅਤੇ ਟ੍ਰੀ ਦਾ ਸਭ ਤੋਂ ਮੋਸਟ ਐਕਟਿਵ ਪਾਰਟ ਇਹੀ ਹੁੰਦਾ, ਐਕਟਿਵ ਪਾਰਟ ਇਨ ਦਾ ਗਰੋਥ ਆਫ ਟ੍ਰੀ ਵਿੱਚ ਇਹੀ ਹਿੱਸਾ ਲੈਂਦਾ। ਨੈਕਸਟ ਆਪਣਾ ਆ ਗਿਆ ਕੈਂਬੀਅਮ ਲੇਅਰ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਦਿਸ ਲੇਅਰ ਆਫ ਸੈਪ ਬਿਟਵੀਨ ਸੈਪਵੁੱਡ ਐਂਡ ਇਨਰ ਬਾਰਕ, ਆ ਗਈ ਕੈਂਬੀਅਮ ਲੇਅਰ ਆਪਣੀ। ਦਿਸ ਇਜ਼ ਕੈਂਬੀਅਮ ਲੇਅਰ, ਆਹ ਚੀਜ਼ ਨੂੰ ਜਿਹੜੇ ਡੋਟਸ ਬਣੇ ਹੋਏ ਆ, ਇਹ ਕੀ ਸੀਗਾ? ਇਹ ਕੈਂਬੀਅਮ ਲੇਅਰ ਹੈ। ਹੁਣ ਆਪਣਾ ਟੋਪਿਕ ਚੱਲਦਾ ਪਿਆ ਸੀ ਕੈਂਬੀਅਮ ਲੇਅਰ ਕਿਹੜੀ ਹੁੰਦੀ ਹੈ। ਕੈਂਬੀਅਮ ਲੇਅਰ ਮੈਂ ਪਹਿਲਾਂ ਵੀ ਦੱਸ ਚੁੱਕੇ ਹਾਂ, ਇਹ ਆਪਣੀ ਉਹ ਲੇਅਰ ਹੈ ਜਿਹੜੀ ਉੱਤੇ ਤੱਕ ਦਰਖਤ ਦੇ ਥੱਲੋਂ ਤੋਂ ਲੈ ਕੇ ਰੂਟਸ ਤੋਂ ਲੈ ਕੇ ਟਰੰਕ ਤੋਂ ਲੈ ਕੇ ਇਕੱਲੇ ਇਕੱਲੇ ਬ੍ਰਾਂਚ ਦੇ ਵਿੱਚ ਅਤੇ ਲੀਵਸ ਤੱਕ ਉਹ ਉਹਨੂੰ ਖੁਰਾਕ ਬਚਾਉਂਦੀ ਹੈ।
ਤੇ ਹਰੇਕ ਸਾਲ ਆਹੀ ਇੱਕ ਕੈਂਬੀਅਮ ਲੇਅਰ ਹੀ ਹੁੰਦੀ ਹੈ ਜਿਹੜੀ ਜਿਹੜੀ ਕਿ ਇੱਕ ਸੈਪਵੁੱਡ ਦੇ ਵਿੱਚ ਕਨਵਰਟ ਹੋ ਜਾਂਦੀ ਹੈ। ਠੀਕ ਹੈ, ਨੈਕਸਟ ਆਪਣਾ ਆ ਜਾਂਦਾ ਇਨਰ ਬਾਰਕ। ਇਨਰ ਬਾਰਕ ਕੀ ਚੀਜ਼ ਹੈ? ਇਹ ਕੈਂਬੀਅਮ ਲੇਅਰ ਤੋਂ ਜਿਹੜੀ ਬਾਹਰਲੀ ਉਹਨੂੰ ਉਹਨੂੰ ਪ੍ਰੋਟੈਕਟ ਕਰਕੇ ਰੱਖਦਾ ਹੈ, ਪ੍ਰੋਟੈਕਸ਼ਨ ਪ੍ਰੋਵਾਈਡ ਕਰਦਾ ਕੈਂਬੀਅਮ ਲੇਅਰ ਨੂੰ। ਠੀਕ ਹੈ, ਉਸ ਤੋਂ ਬਾਅਦ ਆ ਜਾਂਦਾ ਆਊਟਰ ਬਾਰਕ, ਉਹਨੂੰ ਕੋਰਟੈਕਸ ਵੀ ਕਹਿ ਦਿੰਦੇ ਆਪਾਂ। ਸਭ ਤੋਂ ਬਾਹਰਲੀ ਲੇਅਰ ਹੁੰਦੀ ਹੈ ਆਊਟਰ ਬਾਰਕ, ਜਿਹੜੀ ਕਿ ਉਹਨੂੰ ਵੈਦਰਿੰਗ ਏਜੰਸੀਸ ਤੋਂ ਉਹਨੂੰ ਬਚਾ ਕੇ ਰੱਖਦੀ ਹੈ। ਉਸ ਤੋਂ ਬਾਅਦ ਆ ਜਾਂਦਾ ਮੈਡੂਲਰੀ ਰੇਜ਼। ਬੇਸਿਕਲੀ ਮੈਡੂਲਰੀ ਰੇਜ਼ ਦਾ ਕੰਮ ਕੀ ਹੁੰਦਾ? ਜੇ ਜਿਵੇਂ ਆਪਣੀਆਂ ਐਨੁਅਲ ਵੈਂਗਸ ਹੋ ਗਈਆਂ ਇਹ, ਅਤੇ ਆਹ ਸੈਂਟਰ 'ਤੇ ਆਪਣੀ ਪਿੱਚ ਹੋ ਗਈ, ਇਹਨਾਂ ਨੂੰ ਬੇਸਿਕਲੀ ਹੋਲਡ ਕਰਕੇ ਰੱਖਣਾ ਕਿਹਦਾ ਕੰਮ ਹੈ? ਦੀਜ਼ ਆਰ ਮੈਡੂਲਰੀ ਰੇਜ਼। ਠੀਕ ਹੈ, ਇਹ ਕਿੱਥੇ ਤੱਕ ਐਕਸਟੈਂਡ ਕਰਦੀਆਂ ਨੇ? ਇਹ ਪਿੱਚ ਤੋਂ ਲੈ ਕੇ ਕੈਂਬੀਅਮ ਲੇਅਰ ਤੱਕ। ਬਾਹਰ ਆਪਣੀ ਕੈਂਬੀਅਮ ਲੇਅਰ ਆ ਗਈ ਇਹ ਜਿਹੜੀ, ਇਸ ਤੋਂ ਬਾਅਦ ਆਪਣਾ ਬਾਰਕ ਆ ਜਾਏਗਾ। ਠੀਕ ਹੈ, ਇਸ ਤੋਂ ਬਾਅਦ ਆਪਣਾ ਆ ਜਾਂਦਾ ਇਹਦਾ ਬੇਸਿਕਲੀ ਕੰਮ ਕੀ ਹੈ? ਤੁਹਾਨੂੰ ਕਈ ਵਾਰ ਪੇਪਰ 'ਚ ਪੁੱਛਿਆ ਜਾਂਦਾ ਹੁੰਦਾ ਵੀ ਕਿਹੜੀ ਕਿਹੜੀ ਚੀਜ਼ ਹੁੰਦੀ ਹੈ ਜਿਹੜੀ ਕਿ ਐਨੂਲਰ ਰਿੰਗਸ ਨੂੰ ਆਪਸ ਵਿੱਚ ਹੋਲਡ ਕਰਕੇ ਰੱਖਦੀ ਆ? ਉਹ ਹੁੰਦੀ ਹੈ ਮੈਡੂਲਰੀ ਰੇਜ਼। ਨੈਕਸਟ ਆਪਣਾ ਟੋਪਿਕ ਹੋਊਗਾ ਡਿਫੈਕਟਸ ਇਨ ਟਿੰਬਰ। ਡਿਫੈਕਟਸ ਇਨ ਟਿੰਬਰ ਆਪਣਾ ਨੈਕਸਟ ਟੋਪਿਕ ਹੋਊਗਾ ਆਪਾਂ।